करीब 192 दिन बरगाड़ी का प्रदर्शन करने तो बाद ध्यान सिंह मंड सचखंड श्री हरिमंदर साहिब नतमस्तक हुए। इस मौके उन्हां नाल सिख संगतां भी मौजूद रहियां। मीडिया नाल गलबात करदे ध्यान सिंह मंड ने कहा कि पंजाब विच सियासत अते धार्मिक जथेबंदियां हुण खतरे विच हन अते ओ श्री अकाल तख्त साहिब दे कार्यकारी जथेदार होण दे नाते अपना फर्ज अदा कर रहे हन। इस मौके उन्हां कहा कि 20 दिसंबर नूं फतेहगढ़ चूड़ियां विच इक मीटिंग कीती जा रही है जिस विच विचार वटांदरा करके अगली नीति तैयार कीती जाएगी। बरगाड़ी मोर्चे का पहला पड़ा की समाप्ति तो बाद श्री गुरु रामदास सच्चे पातशाह जी के चरणों के गुरु हरगोबिंद सच्चे पातशाह जी के चरणों के अज समूह संगतां दे नाल असीं अपनी श्रद्धा भेट करन वास्ते आए हैं, मत्था टेकन कर वास्ते आए हैं, अरदास करन वास्ते आए हैं, इत्थों शक्ति लैन वास्ते आए हैं। जदों असी बरगाड़ी मोर्चा लाया सी उदों भी असी अरदास कीती सी ते अज भी बड़ी सफलता दे नाल असी अरदास करके अपनी भावना प्रगट करके ते आए हैं। सो मैं श्री अकाल तख्त साहब का कार्यकारी जथेदार होने के नाते मैं धर्म ते सियासत दोवां दी रहनमई करदा हां। गुरु का जिहड़ा सिद्धांत है उस दे मुताबक कौम नूं योग अगवाई समें समें देण दा मेरा फर्ज है। अज तुहानूं पता है कि धर्म ते सियासत दोवें खतरे दे विच ने। अज जिथे धर्म नूं बचाउण दी लोड़ है उत्थे सियासत नूं भी बचाउण दी लोड़ है। मीरी ते पीरी दी अज गल करन दी लोड़ है। सो बरगाड़ी मोर्चा जिहड़े पिछले समय दे दौरान 1 जून 2015 तो गुरु ग्रंथ साहिब दी जिहड़ी बेअदबी होई बरगाड़ी दे विच गुरु दे अंग खलारे गए, बहबल कलां दे विच सिंघ शहीद होए और बंदी सिंघां दी रिहाई नूं मुख रख के शांतमई पुर अमन पूरी पीस दे नाल ओ मोर्चा अपनियां हक्की मंगां नूं मुख रख के लगा और 6 महीने तो वध समां ओ मोर्चा चलिया। उस मोर्चे दे विच पंजाब दे सिख धर्म नूं छड्ड के दूसरे धर्मां दे लोक काफलियां दे रूप दे विच आए और लखां दी गिनती दे विच इस मोर्चे दे विच लोकां ने संगतां ने हाजरी भरी। बड़ी जोर दे नाल शांतमई रह के सरकार दे कोलों मंग कीती, सरकार दे उत्ते प्रेशर बनाया और जिस दा सदका गुरु ग्रंथ साहिब दी जिहड़ी बेअदबी होई सी ओ उस दे जिहड़े दोषी सी ओ कटहरे दे विच आ गए, ओ फड़े गए। अज असीं कह सकदे हां कि गुरु ग्रंथ साहिब दी जिन्हां ने बेअदबी कीती सी ओ दोषी अज फड़े जा चुके हन। और दूसरे नंबर दे उत्ते जिहड़ी पुलिस अणपछाती सी उस पुलिस नूं उस दी पछाण करके उस दे उत्ते परचा दर्ज होया और तीजे 22 नेम FIR दर्ज हुई। उस तो अगे जो रिहाइयां दी गल है वो बहुत सारे सिंघां नूं परोल मिली। भाई दलबाग सिंह नूं जिहदे ते टाडा एक्ट सी उस नूं पक्की रिहाई मिली और उस तो बाद जिन्ने भी दूसरे सिंह बंदी सिंह ने उन्हां दी जेल तब्दीली वास्ते दूसरियां स्टेट दियां जेलां नूं सरकार दे वल्लों चिट्ठियां लिखियां गईयां और दूसरे पासे उन्हां नूं रिहा करन वास्ते सरकार नूं पंजाब सरकार ने चिट्ठियां लिखियां और दूजे पासे 295A जिहड़ी सरसा साध दे नाल साडे गुरसिखां दे उत्ते लगी सी, बहुत सारे केस बने सी।
ਉਹ ਸਾਰੇ ਦੇ ਸਾਰੇ ਪੰਜਾਬ ਸਰਕਾਰ ਨੇ ਵਾਪਸ ਲੈਣ ਦਾ ਹੁਕਮ ਕੀਤਾ ਔਰ ਮੈਂ ਇਹ ਦੱਸਣਾ ਚਾਹੁੰਦਾ ਹਾਂ ਤੇ ਜਿਹੜੇ ਪਰਿਵਾਰ ਸੀ ਸ਼ਹੀਦ ਸਿੰਘਾਂ ਦੇ ਉਹਨਾਂ ਨੂੰ ਕਰੋੜ ਕਰੋੜ ਰੁਪਈਏ ਦਾ ਮੁਆਵਜ਼ਾ ਔਰ ਹਜ਼ਾਰਾਂ ਦੇ ਹਿਸਾਬ ਨਾਲ ਪੰਜਾਹ ਲੱਖ 40-40 ਹਜ਼ਾਰ 50-50 ਹਜ਼ਾਰ ਜ਼ਖਮੀਆਂ ਨੂੰ ਵੀ ਮਿਲਿਆ ਕਈਆਂ ਨੂੰ 10 ਤੋਂ 15 ਲੱਖ ਰੁਪਈਆ ਮਿਲਿਆ ਮੈਂ ਕੁੱਲ ਮਿਲਾ ਕੇ ਇਹ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਮੋਰਚਾ ਜਿਸ ਅਮਨ ਤਰੀਕੇ ਦੇ ਨਾਲ ਇਹ ਲੱਗਿਆ ਇਸ ਮੋਰਚੇ ਨੇ ਪੰਜਾਬ ਦੇ ਅੰਦਰ ਨਹੀਂ ਪੂਰੀ ਦੁਨੀਆ ਦੇ ਵਿੱਚ ਆਪਣੀ ਮਿਸਾਲ ਪੈਦਾ ਕੀਤੀ ਹੈ ਇਸ ਮੋਰਚੇ ਦੇ ਲੱਗਣ ਦੇ ਨਾਲ ਹਰ ਇਨਸਾਫ ਪਸੰਦ ਬੰਦਾ ਉਹ ਬਰਗਾੜੀ ਵੱਲ ਝੁਕਿਆ ਔਰ ਵੱਡੀਆਂ ਵੱਡੀਆਂ ਪਾਰਟੀਆਂ ਦੇ ਅੰਦਰ ਬਹੁਤ ਵੱਡੀ ਉਥਲ ਪੁਥਲ ਹੋਈ ਔਰ ਜਿਹੜਾ ਸਿੱਖਾਂ ਦੇ ਉੱਤੇ ਅਕਸਰ ਇਹ ਇਲਜ਼ਾਮ ਲੱਗਦਾ ਸੀ ਉਹ ਦੂਰ ਹੋਇਆ ਉਸ ਮੋਰਚੇ ਦੇ ਅੰਦਰ ਮੁਸਲਮਾਨ ਵੀਰ ਕਾਫਲੇ ਬਣ ਕੇ ਆਏ ਹਿੰਦੂ ਵੀਰ ਕਾਫਲੇ ਬਣ ਕੇ ਆਏ ਈਸਾਈ ਵੀਰ ਕਾਫਲੇ ਬਣ ਕੇ ਆਏ ਉਦਾਸੀ ਨਿਰਮਲੇ ਔਰ ਸੇਵਾ ਪੰਥੀ ਟਕਸਾਲਾਂ ਸੰਪਰਦਾਵਾਂ ਢਾਡੀ ਰਾਗੀ ਦਲਿਤ ਸਮਾਜ ਵਹੀਰਾਂ ਕੱਟ ਕੇ ਪਹੁੰਚਿਆ ਜਿੱਥੇ ਇਸ ਮੋਰਚੇ ਨੇ ਅਮਨ ਦਾ ਸੁਨੇਹਾ ਪੂਰੇ ਦੇਸ਼ ਨੂੰ ਦਿੱਤਾ ਹੈ ਉੱਥੇ ਇਸ ਮੋਰਚੇ ਨੇ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਉਹਨੂੰ ਕਾਇਮ ਰੱਖਿਆ ਮੈਂ ਬੜੇ ਵਿਸ਼ਵਾਸ ਨਾਲ ਕਹਿ ਸਕਦਾ ਹਾਂ ਕਿ ਸਿੱਖਾਂ ਦਾ ਇੰਨਾ ਕੰਟਰੋਲ ਹੈ ਸਿੱਖਾਂ ਦੇ ਵਿੱਚ ਇੰਨੀ ਸਿਆਣਪ ਹੈ ਕਿ 6 ਮਹੀਨੇ ਜਦੋਂ ਮੋਰਚਾ ਚੱਲਿਆ ਇੱਕ ਵੀ ਕਿਤੇ ਅਣਸੁਖਾਵੀਂ ਘਟਨਾ ਨਹੀਂ ਵਾਪਰੀ ਕਿਤੇ ਬੋਲ ਕਬੋਲ ਵੀ ਨਹੀਂ ਹੋਇਆ ਇਹ ਇੱਕ ਬੜੀ ਵੱਡੀ ਪ੍ਰਾਪਤੀ ਇਸ ਮੋਰਚੇ ਦੀ ਔਰ ਦੂਸਰੇ ਪਾਸੇ ਜਿਹੜੀ ਸਭ ਤੋਂ ਵੱਡੀ ਪ੍ਰਾਪਤੀ ਹੋਈ ਉਹ ਇਹ ਹੋਈ ਕਿ ਜਦੋਂ ਬਰਗਾੜੀ ਦਾ ਮੋਰਚਾ ਲੱਗਿਆ ਤੇ ਪੂਰੀ ਦੀ ਪੂਰੀ ਸਿੱਖ ਕੌਮ ਦੇਸ਼ ਵਿਦੇਸ਼ ਵਿੱਚ ਗੁਰੂ ਨਾਨਕ ਨਾਮ ਲੇਵਾ ਸਿੱਖ ਜਿਹੜੇ ਉਹ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਗਏ ਇਹ ਖਾਲਸੇ ਪੰਥ ਦੀ ਬੜੀ ਵੱਡੀ ਜਿੱਤ ਸੀ ਸੋ ਮੈਨੂੰ ਬੜਾ ਮਾਣ ਹੈ ਸਾਰੀਆਂ ਕੌਮਾਂ ਦੇ ਉੱਤੇ ਆਪਣੀ ਕੌਮ ਦੇ ਉੱਤੇ ਕਿ ਜਿਹੜੇ ਸ਼ਾਂਤਮਈ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਤੇ ਦੂਸਰੇ ਜਥੇਦਾਰਾਂ ਦੀ ਅਗਵਾਈ ਦੇ ਵਿੱਚ ਮੋਰਚਾ ਲੱਗਿਆ ਇਹਦੇ ਉੱਤੇ ਪੂਰੀ ਦੁਨੀਆ ਨੇ ਮੋਹਰ ਲਾਈ ਤੇ ਮੈਂ ਕਹਿ ਸਕਦਾ ਹਾਂ ਕਿ ਪੰਜਾਬ ਦੇ ਜਿਹੜੇ ਲੋਕ ਨੇ ਉਹ ਅਮਨ ਸ਼ਾਂਤੀ ਚਾਹੁੰਦੇ ਨੇ ਅਸੀਂ ਵੀ ਅਮਨ ਸ਼ਾਂਤੀ ਚਾਹੁੰਦੇ ਹਾਂ ਅਸੀਂ ਜਿੱਥੇ ਗਰੀਬ ਨੂੰ ਮਜ਼ਲੂਮ ਨੂੰ ਆਪਣੀ ਗਲਵਕੜੀ ਦੇ ਵਿੱਚ ਲੈ ਕੇ ਚੱਲਣਾ ਚਾਹੁੰਦੇ ਹਾਂ ਉੱਥੇ ਅਸੀਂ ਸਾਰੇ ਧਰਮਾਂ ਦੇ ਲੋਕਾਂ ਨੂੰ ਆਪਣੇ ਬੁੱਕਲ ਦੇ ਵਿੱਚ ਲੈਣਾ ਚਾਹੁੰਦੇ ਹਾਂ ਅਸੀਂ ਬੜਾ ਸਾਰਿਆਂ ਦੇ ਨਾਲ ਗੁਰੂ ਸਿਧਾਂਤ ਦੇ ਮੁਤਾਬਕ ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ ਅਸੀਂ ਉਸ ਪ੍ਰਥਾ ਨੂੰ ਮੁੱਖ ਰੱਖਦੇ ਹੋਏ ਅਸੀਂ ਹਰ ਇੱਕ ਨੂੰ ਜੋ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਬਾਣੀ ਦੇ ਮੁਤਾਬਕ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ ਇਸ ਪੰਕਤੀਆਂ ਨੂੰ ਮੁੱਖ ਰੱਖਦੇ ਹੋਏ ਅਸੀਂ ਸਾਰਿਆਂ ਦੀ ਰੱਖਿਆ ਦੇ ਵਾਸਤੇ ਸਾਰਿਆਂ ਦੀ ਸੁਰੱਖਿਆ ਦੇ ਵਾਸਤੇ ਸਾਰਿਆਂ ਦੇ ਰੁਜ਼ਗਾਰ ਦੇ ਵਾਸਤੇ ਸਾਰਿਆਂ ਦੀਆਂ ਮੁਸ਼ਕਲਾਂ ਹੱਲ ਕਰਨ ਦੇ ਵਾਸਤੇ ਅੱਜ ਅਸੀਂ ਪ੍ਰਣ ਕਰਦੇ ਹਾਂ ਔਰ ਮੈਂ ਕਹਿਣਾ ਚਾਹੁੰਦਾ ਹਾਂ ਕਿ ਇਹ ਮੋਰਚਾ ਖਤਮ ਨਹੀਂ ਹੋਇਆ ਸਰਕਾਰ ਨੇ ਆ ਕੇ ਜਿਹੜਾ ਉੱਥੇ ਐਲਾਨ ਕੀਤਾ ਉਹ ਮੈਂ ਤੁਹਾਨੂੰ ਪਹਿਲਾਂ ਦੱਸਿਆ ਇਹ ਜਸਟਿਸ ਰਜੀਤ ਸਿੰਘ ਦੀ ਜਿਹੜੀ ਰਿਪੋਰਟ ਉਹ ਵਿਧਾਨ ਸਭਾ ਦੇ ਵਿੱਚ ਉਹ ਸਾਰਿਆਂ ਦੇ ਸਾਹਮਣੇ ਲਾਈਵ ਲੋਕਾਂ ਨੇ ਵੇਖਿਆ ਸੋ ਪਹਿਲੀਆਂ ਜਿਹੜੀਆਂ ਕਮਿਸ਼ਨ ਦੀਆਂ ਰਿਪੋਰਟਾਂ ਉਹ ਦਬਾਈਆਂ ਗਈਆਂ ਪਰ ਮੋਰਚੇ ਦੇ ਪ੍ਰੈਸ਼ਰ ਦੇ ਨਾਲ ਇਹ ਜਿਹੜੀ ਰਿਪੋਰਟ ਜਨਤਕ ਹੋਈ ਤੇ ਲੋਕਾਂ ਨੂੰ ਸੱਚ ਦਾ ਸੱਚ ਪਤਾ ਲੱਗਾ ਝੂਠ ਦਾ ਝੂਠ ਪਤਾ ਲੱਗਾ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਇਸ ਮੋਰਚੇ ਦਾ ਸਦਕਾ ਸਾਬਕਾ ਮੁੱਖ ਮੰਤਰੀ ਸਾਬਕਾ ਉਪ ਮੁੱਖ ਮੰਤਰੀ ਅਕਸ਼ੇ ਕੁਮਾਰ
ਸਮੇਤ ਸਿੰਘ ਸੈਣੀ ਡੀਜੀਪੀ ਸਾਬਕਾ ਇਹ ਵੀ ਕਾਨੂੰਨ ਦੇ ਕਟਹਿਰੇ ਦੇ ਵਿੱਚ ਆਏ ਇਹਨਾਂ ਦੀ ਵੀ ਪੁੱਛਗਿੱਛ ਹੋਈ ਔਰ ਬਰਗਾੜੀ ਦਾ ਜਿਹੜਾ ਨਾਂ ਇਸ ਮੋਰਚਾ ਲੱਗਣ ਕਰਕੇ ਬਰਗਾੜੀ ਸਾਹਿਬ ਰੱਖਿਆ ਗਿਆ ਸੋ ਮੈਂ ਕਹਿਣਾ ਚਾਹੁੰਦਾ ਕਿ ਅੱਜ ਲੋੜ ਹੈ ਕਿ ਸਾਰੇ ਪੰਜਾਬ ਦੇ ਲੋਕਾਂ ਨੂੰ ਸਿੱਖ ਕੌਮ ਨੂੰ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਜਿੱਥੇ ਅਸੀਂ ਧਾਰਮਿਕ ਆਪਣੀ ਰੀਤ ਰਿਵਾਜ਼ਾਂ ਨੂੰ ਅਸੀਂ ਕਾਇਮ ਰੱਖਣਾ ਅਸੀਂ ਸਾਰੇ ਕੌਮ ਨੂੰ ਗੁਰਸਿੱਖੀ ਦੇ ਨਾਲ ਜੋੜਨਾ ਉਹਨਾਂ ਨੂੰ ਪਾਠ ਪੜਾਉਣਾ ਉੱਥੇ ਅਸੀਂ ਸੱਚੀ ਸੁੱਚੀ ਜਿਹੜੀ ਸਿਆਸਤ ਆ ਜਿਸ ਦੀ ਅਕਾਲ ਤਖ਼ਤ ਸਾਹਿਬ ਅਗਵਾਈ ਕਰਦਾ ਅਸੀਂ ਉਸ ਦੇ ਉੱਤੇ ਵੀ ਡਟ ਕੇ ਪਹਿਰਾ ਦੇਣਾ ਕਿਉਂਕਿ ਅੱਜ ਸਿਆਸੀ ਤੌਰ ਦੇ ਉੱਤੇ ਜੋ ਪੰਜਾਬ ਦਾ ਪੇੜ ਹੈ ਇਹ ਬੜਾ ਮਾੜਾ ਇਹਦੇ ਤੋਂ ਅੱਜ ਪੰਜਾਬ ਦਾ ਹਰ ਬੱਚਾ ਬੱਚਾ ਦੁਖੀ ਹੈ ਸੋ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜੋ ਲੋਕਾਂ ਨੂੰ ਜਿਹੜੇ ਸਾਰੇ ਦੁਖੀ ਨੇ ਉਹਨਾਂ ਨੂੰ ਰਾਹਤ ਦਿਵਾਵਾਂਗੇ ਤੇ ਪੰਜਾਬ ਦੇ ਵਿੱਚ ਇੱਕ ਐਸਾ ਰਾਜ ਆਊਗਾ ਜਿਸ ਰਾਜ ਤੋਂ ਪੰਜਾਬ ਦਾ ਬੱਚਾ ਬੱਚਾ ਜਿਹੜਾ ਉਹ ਆਪਣੇ ਆਪ ਨੂੰ ਖੁਸ਼ ਸਮਝੂਗਾ ਦੂਜੇ ਨੰਬਰ ਦੇ ਉੱਤੇ ਸਾਧ ਸੰਗਤ ਜੀ ਅਸੀਂ ਜਿਹੜੀ ਧਾਰਮਿਕ ਸਾਡੇ ਰੀਤ ਰਿਵਾਜ ਸਾਰੇ ਖਰਾਬ ਹੋ ਗਏ ਨੇ ਅਸੀਂ ਇਹਨਾਂ ਨੂੰ ਬਚਾਉਣ ਵਾਸਤੇ ਅਸੀਂ ਸਾਰੀ ਕੌਮ ਨੂੰ ਵੀ ਲਾਮਬੰਦ ਕਰਾਂਗੇ ਸੋ ਇਸ ਨੂੰ ਮੁੱਖ ਰੱਖਦੇ ਹੋਏ ਅਸੀਂ ਮੀਡੀਆ ਦਾ ਸੋਸ਼ਲ ਮੀਡੀਆ ਦਾ ਔਰ ਇਲੈਕਟ੍ਰੋਨਿਕ ਮੀਡੀਆ ਦਾ ਪ੍ਰਿੰਟ ਮੀਡੀਆ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬਾਖੂਬੀ ਇਸ ਮੋਰਚੇ ਨੂੰ ਪੂਰੀ ਦੁਨੀਆ ਦੇ ਵਿੱਚ ਲੈ ਕੇ ਆਂਦਾ ਤੇ ਪੂਰੀ ਦੁਨੀਆ ਇਸ ਮੋਰਚੇ ਦੇ ਨਾਲ ਜੁੜੀ ਔਰ ਅਸੀਂ ਅਗਲੀ ਜਿਹੜੀ ਮੀਟਿੰਗ ਆ ਉਹ ਅਸੀਂ 20 ਤਰੀਕ ਨੂੰ ਫਤਿਹਗੜ੍ਹ ਸਾਹਿਬ ਵਿਖੇ ਕਰ ਰਹੇ ਹਾਂ ਉੱਥੇ ਅਸੀਂ ਜਿਹੜਾ ਆਉਣ ਵਾਲਾ ਐਕਸ਼ਨ ਪ੍ਰੋਗਰਾਮ ਆ ਜਿਹੜਾ ਦੂਜੇ ਪੜਾਅ ਦਾ ਪ੍ਰੋਗਰਾਮ ਆ ਅਸੀਂ ਉਹਦਾ ਉੱਥੇ ਐਲਾਨ ਕਰਾਂਗੇ ਉਹ ਪ੍ਰੋਗਰਾਮ ਜਿਹੜਾ ਹੋਊਗਾ ਉਹ ਹੋਊਗਾ ਕਿ ਅਸੀਂ ਪੰਜਾਬ ਦੀਆਂ ਸੱਥਾਂ ਵਿੱਚ ਸੱਚਾਈ ਦੀ ਗੱਲ ਜਿਹੜੀ ਲੈ ਕੇ ਜਾਵਾਂਗੇ ਹਰ ਪਿੰਡ ਦੀ ਸੱਥ ਦੇ ਵਿੱਚ ਇਹ ਜਿਹੜਾ ਬਰਗਾੜੀ ਮੋਰਚਾ ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਗਰੀਬ ਵਰਗ ਦੇ ਸਹਿਯੋਗ ਦੇ ਨਾਲ ਸਾਰੇ ਧਰਮਾਂ ਦੇ ਸਹਿਯੋਗ ਦੇ ਨਾਲ ਇਹ ਆਪਣੀ ਸੱਚ ਦੀ ਜਿਹੜੀ ਗੱਲ ਹੈ ਉਹ ਕਰਕੇ ਜਿਹੜਾ ਇਨਸਾਫ ਆ ਉਹਦੀ ਇਹ ਪ੍ਰਾਪਤੀ ਕਰੂਗਾ ਪਿਛਲੇ ਸਮੇਂ ਦੌਰਾਨ ਜਿਹੜੀ ਪੰਜਾਬ ਦੇ ਵਿੱਚ ਬੇਅਦਬੀ ਹੋਈ ਹੈ ਉਹਦੇ ਅਕਾਲੀ ਸਰਕਾਰ ਉਹਦੀ ਬਾਦਲ ਪਰਿਵਾਰ ਜਿਹੜਾ ਉਹਦਾ ਦੋਸ਼ੀ ਮੰਨਿਆ ਗਿਆ ਉਹ ਮੁਰਜਮ ਦੇ ਕਟਹਿਰੇ ਦੇ ਵਿੱਚ ਖੜੇ ਨੇ ਇਸ ਕਰਕੇ ਉਹ ਕੀ ਕਹਿੰਦੇ ਨੇ ਉਹਦਾ ਜਵਾਬ ਦੇਣ ਦੀ ਲੋੜ ਨਹੀਂ ਅੱਜ ਲੋੜ ਹੈ ਕਿ ਜਿਹੜੇ ਉਹਨਾਂ ਨੇ ਗੁਨਾਹ ਕੀਤੇ ਨੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ ਉਹਨਾਂ ਦੀਆਂ ਸਜ਼ਾਵਾਂ ਦਾ ਪ੍ਰਬੰਧ ਕਰਨਾ ਉਹਨਾਂ ਨੂੰ ਕਾਨੂੰਨ ਦੇ ਕਟਹਿਰੇ ਦੇ ਵਿੱਚ ਲੈ ਕੇ ਆਉਣਾ ਤਾਂ ਕਿ ਪਤਾ ਲੱਗ ਸਕੇ ਕਿ ਇੱਕ ਸਰਕਾਰ ਦੇ ਹੁੰਦਿਆਂ ਅਸੀਂ ਚਾਹੁੰਦੇ ਹਾਂ ਵੀ ਕਿਸੇ ਵੀ ਧਰਮ ਦੀ ਕੋਈ ਬੇਅਦਬੀ ਨਾ ਹੋਵੇ ਕਿਸੇ ਵੀ ਗ੍ਰੰਥ ਦੀ ਕੋਈ ਬੇਅਦਬੀ ਨਾ ਹੋਵੇ ਪਰ ਇਹ ਬੜੀ ਮੰਦਭਾਗੀ ਗੱਲ ਸੀ ਕਿ ਜਦੋਂ ਧਰਮ ਦੇ ਨਾਂ ਤੇ ਵੋਟਾਂ ਲੈ ਕੇ ਬਣੀ ਸਰਕਾਰ ਨੇ ਫਿਰ ਆਪਣੇ ਰਾਜ ਦੇ ਵਿੱਚ ਅਣਗਹਿਲੀ ਕਾਰਨ ਜਾਣ ਬੁੱਝ ਕੇ ਸੌਦੇਬਾਜ਼ੀ ਕਰਕੇ ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ ਵਿੱਚ ਰੋਲਿਆ ਇਹਨੂੰ ਪੰਜਾਬ ਦਾ ਇਨਸਾਫ ਪਸੰਦ ਕੋਈ ਵੀ ਇਨਸਾਨ ਬਰਦਾਸ਼ਤ ਨਹੀਂ ਕਰਦਾ ਤੇ ਸਿੱਖ ਕੌਮ ਬਿਲਕੁਲ ਨਹੀਂ ਕਰਦੀ ਅਸੀਂ ਉਹਦੇ ਵਾਸਤੇ ਲੜਾਈ ਲੜੀ ਹੈ ਤੇ ਅਮਨ ਪਸੰਦ ਤਰੀਕੇ ਦੇ ਨਾਲ ਲੜੀ ਹੈ ਔਰ ਸਾਡੀ ਲੜਾਈ ਨੂੰ ਪੂਰੀ ਦੁਨੀਆ ਦੇ ਵਿੱਚ ਸਲਾਹਿਆ ਗਿਆ ਤੇ ਸਿੱਖ ਕੌਮ ਨੂੰ ਅਸੀਂ ਇਨਸਾਫ ਜਿਹੜਾ ਲੈ ਕੇ ਦੇਵਾਂਗੇ ਪੂਰੇ ਦੇ ਪੂਰੇ ਜਿਹੜੇ ਕੈਦੀ ਨੇ ਇਹ ਰਿਹਾ ਕਰਵਾਉਣੇ ਨੇ ਜਗਤਾਰ ਸਿੰਘ ਹਵਾਰੇ ਨੂੰ ਪੰਜਾਬ ਦੇ ਵਿੱਚ ਲੈ ਕੇ ਆਉਣਾ ਔਰ ਸਾਰੀਆਂ ਗੱਲਾਂ ਅਸੀਂ ਇਹ ਕਰਨੀਆਂ ਉਹਦੇ ਵਾਸਤੇ ਸਿੱਖ ਕੌਮ ਪਹਿਲਾਂ ਅਸੀਂ ਬੈਠ ਕੇ ਲੜਾਈ ਲੜੀ ਹੈ ਹੁਣ ਅਸੀਂ ਗਲੀਆਂ ਵਿੱਚ ਜਾਵਾਂਗੇ ਸੱਥਾਂ ਵਿੱਚ ਜਾਵਾਂਗੇ ਔਰ ਪੰਜਾਬ ਦੇ ਬੱਚੇ ਬੱਚੇ ਨੂੰ ਦੱਸਾਂਗੇ ਪੰਜਾਬ ਨਾਲ ਕੀ ਬੇਇਨਸਾਫੀ ਹੋਈ ਦਾਦੂਵਾਲ ਸਾਹਿਬ ਦੇ ਅੱਜ ਦੀਵਾਨ ਨੇ ਪਹਿਲਾਂ ਤੋਂ ਸੀਗੇ ਇਸ ਕਰਕੇ ਉਹ ਨਹੀਂ ਆਏ ਨਾ ਦਾਦੂਵਾਲ ਵੱਖਰਾ ਨਾ ਹਵਾਰਾ ਵੱਖਰਾ ਨਾ ਜਥੇਦਾਰ ਅਜਨਾਲਾ ਵੱਖਰਾ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਨੇ ਉਹ ਫੜੇ ਗਏ ਨੇ ਸਜ਼ਾ ਕਾਨੂੰਨ ਨੇ ਦੇਣੀ ਹੈ ਜੱਜ ਨੇ ਸਜ਼ਾ ਦੇਣੀ ਹੈ ਨਾ ਕਿ ਪ੍ਰਸ਼ਾਸਨ ਨੇ ਸਜ਼ਾ ਦੇਣੀ ਜਥੇਦਾਰ
ਦੇਖੋ ਇੱਕ ਸਿੰਘ ਪੱਕੇ ਤੌਰ ਤੇ ਰਿਹਾ ਹੋਇਆ ਇੱਕ ਸਿੰਘ ਪੱਕੇ ਤੌਰ ਤੇ ਦਲਬਾਗ ਸਿੰਘ ਰਿਹਾ ਹੋਇਆ ਦੂਸਰਿਆਂ ਦੀਆਂ ਚਿੱਠੀਆਂ ਜਿਹੜੀਆਂ ਉਹ ਸਰਕਾਰਾਂ ਨੂੰ ਲਿਖੀਆਂ ਗਈਆਂ ਨੇ ਦਿੱਲੀ ਨੂੰ ਭੇਜੀਆਂ ਗਈਆਂ ਨੇ ਉਹ ਸਾਡੇ ਕੋਲ ਅਸੀਂ 18 ਸਿੰਘਾਂ ਦੀ ਗੱਲ ਕੀਤੀ ਬਾਕੀ ਪਰੋਲ ਤੇ ਆਲਰੇਡੀ ਪਹਿਲਾਂ ਹੀ ਆ ਰਹੇ ਨੇ ਮੋਰਚੇ ਦਾ ਦਬਾਅ ਕਰਕੇ ਉਹ ਪਹਿਲਾਂ ਹੀ ਆਏ ਨੇ ਅਸੀਂ ਸੂਰਤ ਸਿੰਘ ਦੀ ਜਥੇਦਾਰ ਦੀ ਤੇ ਗੁਰਬਖਸ਼ ਸਿੰਘ ਦੀ ਜਿਹੜੀ ਸੋਚ ਹੈ ਨਾ ਅਸੀਂ ਉਹਨੂੰ ਲੈ ਕੇ ਚੱਲੇ ਹੋਏ ਮਤ ਕੋਈ ਸੋਚੇ ਕਿ ਉਹ ਸੋਚ ਤੋਂ ਪਾਸੇ ਅਸੀਂ ਜਾ ਰਹੇ ਉਹ ਸੋਚ ਨੂੰ ਅੱਗੇ ਤੋਰਦੇ ਹੋਏ ਜਿਹੜਾ ਉਹਨਾਂ ਦਾ ਸੁਪਨਾ ਸੀ ਨਾ ਅਸੀਂ ਉਹ ਪੂਰਾ ਕਰਨਾ ਤੇ ਤੁਹਾਨੂੰ ਕਰਕੇ ਵਿਖਾਵਾਂਗੇ ਸ਼੍ਰੋਮਣੀ ਅਕਾਲੀ ਦਲ ਨਹੀਂ ਬਾਦਲ ਪਰਿਵਾਰ ਕਹੋ ਉਹਨੂੰ ਬਾਦਲ ਦਲ ਕਿਹਾ ਜਾ ਸਕਦਾ ਬਾਦਲ ਪਰਿਵਾਰ ਕਿਹਾ ਜਾ ਸਕਦਾ ਉਹਨੂੰ ਸ਼੍ਰੋਮਣੀ ਅਕਾਲੀ ਦਲ ਨਹੀਂ ਕਿਹਾ ਜਾ ਸਕਦਾ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਸਿਧਾਂਤ ਤੇ ਦਸਤੂਰ ਜਿਹੜੇ ਨੇ ਉਹ ਬੜੇ ਉੱਚੇ ਸੁੱਚੇ ਨੇ ਉਹਨਾਂ ਨੂੰ ਪੈਰਾਂ ਵਿੱਚ ਰੋਲਿਆ ਗਿਆ ਇਸ ਕਰਕੇ ਉਹ ਅਕਾਲੀ ਦਲ ਅਖਵਾਉਣ ਦੇ ਹੱਕਦਾਰ ਨਹੀਂ ਸਾਰੇ ਦੋਸ਼ੀਆਂ ਨੂੰ ਸਜ਼ਾਵਾਂ ਮਿਲ ਗਈਆਂ ਜੀ ਕੋਈ ਹੋਰ ਰਹਿੰਦੇ ਆ ਜੀ ਇਹ ਸਾਰੀ ਡਰਾਮੇਬਾਜ਼ੀ ਹੈ ਜੀ ਜਿਹੜੀ ਸੇਵਾ ਹੋ ਰਹੀ ਹੈ ਇਹ ਡਰਾਮੇਬਾਜ਼ੀ ਹੈ ਪਰ ਜਿਹੜਾ ਧਾਰਮਿਕ ਤੌਰ ਦੇ ਉੱਤੇ ਜਿਹੜਾ ਅਕਾਲੀ ਦਲ ਦਾ ਜਿਹੜਾ ਵਕਾਰ ਗਵਾਚਿਆ ਉਹ ਐਸੇ ਡਰਾਮਿਆਂ ਦੇ ਨਾਲ ਹੁਣ ਵਾਪਸ ਨਹੀਂ ਆਉਣ ਵਾਲਾ ਕਿਉਂਕਿ ਪੂਰੇ ਦਾ ਪੂਰਾ ਪੰਜਾਬ ਪੂਰੇ ਦੀ ਪੂਰੀ ਦੁਨੀਆ ਉਹਨਾਂ ਨੂੰ ਰੱਦ ਕਰ ਚੁੱਕੀ ਹੈ ਉਹ ਦੋਸ਼ੀ ਨੇ ਇਸ ਕਰਕੇ ਉਹ ਹੁਣ ਪੰਥ ਦੀ ਕਚਹਿਰੀ ਵਿੱਚ ਦੁਬਾਰਾ ਸਟੈਂਡ ਨਹੀਂ ਹੋ ਸਕਦੇ ਇਹ ਤਾਂ ਗੁਰੂ ਸਾਹਿਬ ਹੀ ਦੱਸਣਗੇ ਇਹ ਮੈਂ ਨਹੀਂ ਦੱਸ ਸਕਦਾ ਜੋ ਕੈਪਟਨ ਅਮਰਿੰਦਰ ਸਿੰਘ ਵੱਲੋਂ ਕਰਤਾਰਪੁਰ ਲਾਂਘਾ ਜਿਹੜਾ ਕੋਰੀਡੋਰ ਖੁੱਲਿਆ ਉਹਦੇ ਵਿਰੁੱਧ ਜਿਹੜੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਇਹ ਜਿੱਥੇ ਪੰਜਾਬ ਦੇ ਵਾਸਤੇ ਮੰਦਭਾਗੀ ਹੈ ਉੱਥੇ ਸਿੱਖ ਕੌਮ ਦੇ ਵਾਸਤੇ ਬਹੁਤ ਮੰਦਭਾਗੀ ਹੈ ਕਿਉਂਕਿ ਸਾਡੇ ਬੜੇ ਪਵਿੱਤਰ ਧਾਰਮਿਕ ਸਥਾਨ ਜਿਹੜੇ ਨੇ ਉਹ ਪਾਕਿਸਤਾਨ ਦੇ ਵਿੱਚ ਨੇ ਸਗੋਂ ਪਾਕਿਸਤਾਨ ਦੇ ਨਾਲ ਦੋਸਤੀ ਵਧਾਉਣੀ ਚਾਹੀਦੀ ਹੈ ਇਹ ਜਿਹੜਾ ਰਸਤਾ ਖੁੱਲਿਆ ਜਿਹਦੇ ਵਾਸਤੇ ਸਿੱਖ ਹਮੇਸ਼ਾ ਅਰਦਾਸਾਂ ਕਰਦਾ ਰਿਹਾ ਉਹ ਮੈਂ ਕਹਿੰਦਾ ਵੀ ਸਿੱਖਾਂ ਦੀ ਅਰਦਾਸ ਬੜੇ ਚਰੋਕੇ ਸਮੇਂ ਤੋਂ ਬਾਅਦ ਪੂਰੀ ਹੋਈ ਹੈ ਇਹਦੇ ਨਾਲ ਪੂਰੀ ਸਿੱਖ ਕੌਮ ਦੇ ਵਿੱਚ ਇੱਧਰ ਤੇ ਲਹਿੰਦੇ ਪੰਜਾਬ ਦੇ ਵਿੱਚ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਤੇ ਜਿਨ੍ਹਾਂ ਨੇ ਇਹ ਕੋਸ਼ਿਸ਼ ਕੀਤੀ ਹੈ ਇਮਰਾਨ ਖਾਨ ਨੇ ਸਿੱਧੂ ਨੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਕੈਪਟਨ ਸਾਹਿਬ ਨੂੰ ਮੈਂ ਕਹਿੰਦਾ ਵਿਰੋਧ ਨਹੀਂ ਕਰਨਾ ਚਾਹੀਦਾ ਇਹਦੇ ਹੱਕ ਦੇ ਵਿੱਚ ਚੰਗੇ ਪ੍ਰਬੰਧ ਕਰਨੇ ਚਾਹੀਦੇ ਨੇ ਅਗਰ ਕੈਪਟਨ ਸਾਹਿਬ ਆਪਣੀ ਆਦਤ ਨਹੀਂ ਬਦਲਦੇ ਤੇ ਫਿਰ ਇੱਕ ਦਿਨ ਕੈਪਟਨ ਸਾਹਿਬ ਨੂੰ ਵੀ ਕੌਮ ਦੀ ਕਚਹਿਰੀ ਵਿੱਚ ਖੜ ਕੇ ਮਾਫੀ ਮੰਗਣੀ